ਬੋਲਿਆ ਸੀਗਾ ਝੂਠ, ਪਰ ਇਹਦੀ ਅਕਲ ਟਿਕਾਣੇ ਲਿਆਉਣ ਲਈ। ਜਿਹੜੀ ਫਰਮ ਤੁਸੀਂ ਮੇਰੇ ਨਾਮ ਤੇ ਕੀਤੀ ਆ, ਉਸ ਫਰਮ ਤੇ ਤੁਸੀਂ ਲੋਨ ਲਿਆ ਹੋਇਆ। ਹਾਂ ਨਾ, ਮੇਰੀ ਘਰੇ ਬੈਠ ਕੇ ਕੀਤੀ ਕਮਾਈ ਦੀ ਪਹਿਲੀ ਇਨਕਮ, ਇਹ ਮੈਂ ਤੁਹਾਨੂੰ ਦੇਣਾ ਚਾਹੁੰਦੀ ਆ। ਤੁਹਾਡਾ ਇੱਕੋ ਘਰ ਵਿਆਹਣ ਕਰਕੇ ਉਹਨਾਂ 'ਚ ਫਰਕ ਪਿਆ। ਤੇਰੇ ਭੇਜੇ ਹੋਏ ਪੈਸੇ ਹਜੇ ਖਾਤੇ 'ਚ ਆਏ ਨਹੀਂ। ਹਾਂ ਦੱਸ, ਬੋਲ, ਬੋਲਦੀ ਕਿਉਂ ਨਹੀਂ? ਪੈਸੇ ਆਏ ਨਹੀਂ ਖਾਤੇ 'ਚ ਹਜੇ। ਕੀ ਗੱਲ ਕਰਦੇ ਪਏ ਹੋ ਭਾਬੀ? ਮੈਂ ਆਪਣੇ ਫੋਨ ਤੋਂ ਤੁਹਾਨੂੰ ਟ੍ਰਾਂਜੈਕਸ਼ਨ ਦਿਖਾ ਦਿੰਦੀ ਹਾਂ ਨਾ। ਮੈਨੂੰ ਇੱਕ ਗੱਲ ਦੱਸੋ, ਜਿਹੜਾ ਤੁਸੀਂ ਅਕਾਊਂਟ ਨੰਬਰ ਦਿੱਤਾ ਸੀ ਉਹ ਠੀਕ ਦਿੱਤਾ ਸੀ? ਹਾਂ ਸਹੀ ਦਿੱਤਾ ਸੀ। ਉਹ ਜੇ ਮੈਂ ਨਹੀਂ ਪੜ੍ਹੀ ਲਿਖੀ, ਮੇਰੀ ਭਰਜਾਈ ਤਾਂ ਪੜ੍ਹੀ ਲਿਖੀ ਆ। ਤੇਰੇ ਨਾਲ ਮੈਂ ਗੱਲ ਕਰਾਈ ਆ, ਤੇਰੇ ਫੋਨ ਤੇ ਖਾਤਾ ਨੰਬਰ ਆਇਆ, ਉਹ ਗਲਤ ਖਾਤਾ ਨੰਬਰ ਕਿਉਂ ਦਊਗੀ ਤੈਨੂੰ? ਪਰ ਭਾਬੀ ਕੋਈ ਨਾ ਕੋਈ ਗਲਤੀ ਤਾਂ ਜ਼ਰੂਰ ਹੋਈ ਆ, ਮੈਂ ਵੀ ਕਿਉਂ ਕਿਸੇ ਦੇ ਗਲਤ ਅਕਾਊਂਟ 'ਚ ਪਵਾਉਂਗੀ ਪੈਸੇ? ਮੈਨੂੰ ਇਹ ਨਹੀਂ ਸਮਝ ਆਉਂਦੀ ਪਈ, ਜਿਹੜਾ ਉਹਨਾਂ ਨੇ ਖਾਤਾ ਨੰਬਰ ਭੇਜਿਆ ਮੈਂ ਪੈਸੇ ਉਹਦੇ 'ਚ ਹੀ ਪਵਾਇਆ। ਮੇਰੇ ਕੋਲ ਤਾਂ ਪ੍ਰੂਫ ਵੀ ਆ ਉਸ ਚੀਜ਼ ਦੇ, ਜੈਨੀਫਰ ਨੇ ਮੈਨੂੰ ਸਕਰੀਨਸ਼ਾਟ ਭੇਜ ਦਿੱਤੇ ਸੀਗੇ ਨਾ। ਤੇਰੇ ਕਹਿਣ ਦਾ ਕੀ ਮਤਲਬ ਆ? ਮੇਰੀ ਭਰਜਾਈ ਝੂਠ ਬੋਲਦੀ ਆ ਤੇ ਤੂੰ ਸੱਚੀ ਆ? ਉਹਦੇ ਖਾਤੇ 'ਚ ਪੈਸੇ ਆ ਗਏ ਤੇ ਉਹ ਮੁੱਕਰਦੀ ਪਈ ਆ? ਹਾਂ ਤੁਸੀਂ ਠੀਕ ਸਮਝਦੇ ਪਏ ਹੋ, ਉਹ ਮੁੱਕਰਦੀ ਪਈ ਆ, ਝੂਠ ਬੋਲਦੀ ਆ ਤੁਹਾਡੀ ਭਾਬੀ। ਮੇਰੇ ਕੋਲ ਨਾ ਸਕਰੀਨਸ਼ਾਟ ਪਏ ਆ, ਅਮਰ ਨੂੰ ਫੋਨ ਲਾਓ, ਉਹਨੂੰ ਬੁਲਾਓ, ਉਹਨੂੰ ਦਿਖਾ ਲਓ। ਖੈਰ ਅਮਰ ਵੀ ਛੱਡੋ, ਗਗਨ ਬੈਠੀ ਆ ਨਾ, ਗਗਨ ਨੂੰ ਬੁਲਾਓ। ਗਗਨ ਇੱਧਰ ਆ। ਨਾ ਕੀ ਗਗਨ, ਕੀ ਗਗਨ, ਤੂੰ ਘਰ 'ਚ ਸਾਡੇ ਲੜਾਈ ਪਾਉਣਾ ਚਾਹੁੰਦੀ ਆ, ਕਲੇਸ਼ ਪਾਉਣਾ ਚਾਹੁੰਦੀ ਆ? ਚੱਲ ਗਗਨ ਅੰਦਰ, ਉਹੀ ਲੁੱਕ ਕੇ ਇੱਥੇ ਗੱਲਾਂ ਸੁਣੀ ਜਾਂਦੀ ਆ, ਕੋਈ ਜ਼ਰੂਰਤ ਨਹੀਂ ਦੀ ਗੱਲ ਸੁਣਨ ਦੀ। ਨਾ ਹੁਣ ਉਹਨੂੰ ਕਾਹਤੇ ਅੰਦਰ ਜਾਣ ਦਿੰਦੇ ਹੋ? ਜੇ ਹੁਣ ਗੱਲ ਖੁੱਲੀ ਗਈ ਸੀ ਤੇ ਉਹਦੇ ਸਾਹਮਣੇ ਕਰ ਲੈਣੀ ਸੀ, ਪਰ ਕੋਈ ਗੱਲ ਨਹੀਂ, ਲਿਆਓ ਮੈਂ ਤੁਹਾਡੀ ਭਰਜਾਈ ਨਾਲ ਹੀ ਗੱਲ ਕਰ ਲੈਂਦੀ ਹਾਂ। ਇੱਦਾਂ ਕਿਵੇਂ ਮੇਰੀ ਮਿਹਨਤ ਦੀ ਕਮਾਈ ਨੂੰ ਕੋਈ ਵੀ ਰੱਖ ਲੂਗਾ ਤੇ ਮੁੱਕਰ ਜੂਗਾ? ਇੰਨੀਆਂ ਸੌਖੀਆਂ ਨੇ ਇਹ ਗੱਲਾਂ। ਓਹੋ ਹੁਣ ਕਿੰਦਾ ਫੋਨ ਆ ਗਿਆ, ਇੱਕ ਤਾਂ ਇਹ ਫੋਨ ਨਾ ਮੈਨੂੰ ਸਫਾਈ ਵੀ ਨਹੀਂ ਕਰਨ ਦਿੰਦਾ। ਭਾਬੀ ਦਾ ਫੋਨ? ਹਾਂ ਦੱਸ ਭਾਬੀ, ਹੁਣ ਕਾਹਦੇ ਵਾਸਤੇ ਫੋਨ ਕੀਤਾ? ਭਾਬੀ ਨਹੀਂ, ਭਾਬੀ ਦੀ ਨਣਦ ਬੋਲਦੀ ਆ। ਅੱਛਾ ਅੱਛਾ, ਤੂੰ ਹੈ ਭੈਣੇ? ਹਾਂ ਦੱਸ ਭੈਣੇ। ਦੱਸਣਾ ਮੈਂ ਨਹੀਂ, ਦੱਸਣਾ ਤੁਸੀਂ ਆ। ਜਿਹੜਾ ਅਕਾਊਂਟ ਨੰਬਰ ਮੈਨੂੰ ਭੇਜਿਆ ਸੀ ਉਹ ਸਹੀ ਸੀ? ਹਾਂ ਭੈਣੇ, ਮੇਰਾ ਅਕਾਊਂਟ ਨੰਬਰ ਹੈ, ਮੈਨੂੰ ਨਾ ਪਤਾ ਹੋਊ, ਮੈਂ ਬਿਲਕੁਲ ਸਹੀ ਖਾਤਾ ਨੰਬਰ ਦਿੱਤਾ। ਓਕੇ, ਫਿਰ ਉਸੇ ਅਕਾਊਂਟ ਨੰਬਰ 'ਤੇ ਤਾਂ ਮੈਂ 10 ਲੱਖ ਸੈਂਡ ਕੀਤਾ ਸੀ, ਹਾਓ ਇਟਸ ਪੋਸੀਬਲ ਕਿ ਪਹੁੰਚਿਆ ਨਹੀਂ? ਨਾ ਮੈਂ ਝੂਠ ਬੋਲਿਆ ਵੀ ਮੇਰੇ ਅਕਾਊਂਟ 'ਚ ਪੈਸੇ ਨਹੀਂ ਆਏ? ਜੇ ਮੇਰੇ ਅਕਾਊਂਟ 'ਚ ਪੈਸੇ ਆਏ ਹੁੰਦੇ ਮੈਂ ਦੱਸਦੀ ਹੋਈ। ਹਾਂ ਤੂੰ ਝੂਠ ਹੀ ਬੋਲਦੀ ਪਈ ਆ, ਬਿਕੋਜ਼ ਆਈ ਰਿਸੀਵਡ ਮੈਸੇਜ ਕਿ ਤੁਹਾਡੇ ਅਕਾਊਂਟ 'ਚ ਪੈਸੇ ਪੈ ਗਏ। ਮੇਰਾ ਦਿਮਾਗ ਨਾ ਖਾ, ਮੇਰੇ ਕੋਲ ਤੇਰੇ ਪੈਸੇ ਪਹੁੰਚੇ ਨਹੀਂ ਹੈਗੇ, ਮੈਨੂੰ ਨਹੀਂ ਪਤਾ ਤੇਰੇ ਪੈਸੇ ਕਿੱਥੇ ਗਏ। ਨੀ ਦਿਮਾਗ ਖਾਧਾ ਪਿਆ ਫਾਲਤੂ ਦਾ। ਨਾ ਤੈਨੂੰ ਫੋਨ ਕਿਉਂ? ਲੈ ਫੋਨ ਕੱਟਤਾ, ਝੂਠੀ ਆ ਨਾ ਤਾਂ ਕੱਟਿਆ, ਇਹਨੂੰ ਮੈਂ ਦੱਸਦੀ ਹਾਂ। ਆਹ ਦੇਖ ਲਓ, ਤੁਹਾਡੇ ਭਾਬੀ ਜੀ ਨੇ ਨਾ ਫੋਨ ਸਵਿੱਚ ਆਫ ਕਰ ਦਿੱਤਾ, ਝੂਠੀ ਆ ਤਾਂ ਹੀ ਕੀਤਾ ਨਾ, ਸੱਚੀ ਹੁੰਦੀ ਤਾਂ ਗੱਲ ਕਰਦੀ। ਇਹ ਕਿਹੜੇ ਪੈਸਿਆਂ ਦੀ ਗੱਲ ਕਰ ਰਹੇ ਆ, ਜਿਹਦੇ ਬਾਰੇ ਨਾ ਤਾਂ ਮੈਨੂੰ ਪਤਾ ਤੇ ਨਾ ਅਮਰ ਨੂੰ। ਕਿਤੇ ਜਿਹੜੇ ਪੈਸੇ ਮੇਰੇ ਟ੍ਰੀਟਮੈਂਟ ਤੇ ਲੱਗਣੇ ਆ ਉਹ ਭੂਆ ਤਾਂ ਨਹੀਂ ਦੇ ਰਹੀ? ਨਹੀਂ ਨਹੀਂ, ਮੰਮੀ ਭੂਆ ਤੋਂ ਪੈਸੇ ਕਦੇ ਨਹੀਂ ਲੈਣਗੇ, ਨਾਲੇ ਜੇ ਲੈਂਦੇ ਵੀ ਤਾਂ ਮਾਮੀ ਦਾ ਨਾਂ ਕਿਉਂ ਲੈਂਦੇ? ਮੈਨੂੰ ਅਮਰ ਨਾਲ ਗੱਲ ਕਰਨੀ ਹੋਈ ਪੈਣੀ ਆ।
ਆ ਲਓ ਜੀ ਗਰਮਾ ਗਰਮ ਰੋਟੀ। ਦੇਵ ਕੀ ਗੱਲ ਹੋ ਗਈ, ਉਹ ਸਾਰੀ ਰੋਟੀ ਉੱਕਣ ਦੀ ਉੱਕਣੀ ਪਈ ਆ, ਤੁਸੀਂ ਕੁਛ ਵੀ ਨਹੀਂ ਖਾਧਾ? ਮੇਰਾ ਮਨ ਨਹੀਂ ਕਰਦਾ ਰੋਟੀ ਖਾਣ ਨੂੰ, ਥੋੜੇ ਜਿਹੇ ਕੰਮ ਚੁਲਝਿਆ ਹੋਇਆ, ਮੈਂ ਕੰਮ ਨਿਬੇੜ ਲਵਾਂ। ਪਰ ਕਿਉਂ, ਤੁਸੀਂ ਸਵੇਰੇ ਵੀ ਅੱਧੀ ਰੋਟੀ ਮਸਾਂ ਖਾਧੀ ਆ, ਕੀ ਗੱਲ, ਤੁਹਾਡੀ ਸਿਹਤ ਠੀਕ ਨਹੀਂ, ਕੁਛ ਦੁਖਦਾ ਤੁਹਾਡਾ, ਜਾਂ ਫਿਰ ਕੋਈ ਹੋਰ ਪਰੇਸ਼ਾਨੀ ਆ? ਪਰੇਸ਼ਾਨੀ? ਤੈਨੂੰ ਕੀ ਲੱਗਦਾ ਕੀ ਹੋਇਆ ਮੈਨੂੰ? ਮੈਨੂੰ ਤਾਂ ਇਹੀ ਲੱਗ ਰਿਹਾ ਜੀ ਵੀ ਕੋਈ ਨਾ ਕੋਈ ਗੱਲ ਤਾਂ ਹੈ ਜਿਹੜੀ ਤੁਹਾਨੂੰ ਅੰਦਰੋਂ ਅੰਦਰੀ ਪਰੇਸ਼ਾਨ ਕਰ ਰਹੀ ਆ। ਅੱਛਾ, ਮੈਨੂੰ ਤਾਂ ਐਂ ਲੱਗਦਾ ਸੀ ਮੈਂ ਬਹੁਤ ਸੋਹਣਾ ਐਕਟਰ ਹਾਂ, ਆਪਣੇ ਗਮਾਂ ਨੂੰ ਲੁਕੋ ਕੇ ਚਿਹਰੇ 'ਤੇ ਨਕਲੀ ਹਾਸਾ ਲਿਆ ਕੇ ਲੋਕਾਂ ਨੂੰ ਬੇਵਕੂਫ ਬਣਾ ਸਕਦਾ, ਪਰ ਤੂੰ ਫੜ ਲਿਆ, ਤੈਨੂੰ ਪਤਾ ਲੱਗ ਗਿਆ ਕਿ ਸੱਚੀ ਕੋਈ ਪਰੇਸ਼ਾਨੀ ਹੈ। ਜਾਣੀ ਕਿ ਮੇਰਾ ਅੰਦਾਜ਼ਾ ਸਹੀ ਨਿਕਲਿਆ, ਹੁਣ ਤੁਸੀਂ ਮੈਨੂੰ ਇਹ ਦੱਸੋਗੇ ਕਿ ਪਰੇਸ਼ਾਨੀ ਹੈ ਕੀ? ਤੈਨੂੰ ਪਤਾ ਤਾਂ ਹੈ ਬਿੰਦੋ, ਕੰਮ ਦੀ ਟੈਨਸ਼ਨ ਆ, ਜਿਹੜਾ ਆਰਡਰ ਕੈਂਸਲ ਹੋਇਆ ਨਾ ਉਹਦੇ ਕਰਕੇ ਦਿਮਾਗ ਅਤੇ ਕੰਮ ਸਾਰਾ ਉਥਲ ਪੁਥਲ ਹੋ ਗਿਆ, ਮੈਨੂੰ ਸਮਝ ਹੀ ਨਹੀਂ ਆ ਰਹੀ ਮੈਂ ਕੀ ਕਰਾਂ ਕੀ ਨਾ ਕਰਾਂ। ਕੀ ਕਰਾਂ ਕੀ ਨਾ ਕਰਾਂ ਮਤਲਬ, ਆਰਡਰ ਤਾਂ ਹੋਰ ਵੀ ਆ ਜਾਣਗੇ ਜੀ, ਪਰ ਤੁਸੀਂ ਇੰਨੀ ਟੈਨਸ਼ਨ ਕਿਉਂ ਚੱਕੀ ਹੋਈ ਆ? ਹੈਗੀਆਂ ਨੇ ਕੁਛ ਕੁ ਗੱਲਾਂ, ਬਸ ਜਿਹੜਾ ਨੁਕਸਾਨ ਹੋਇਆ ਨਾ ਉਹਦੀ ਭਰਪਾਈ ਨਹੀਂ ਮੇਰੇ ਤੋਂ ਹੋ ਰਹੀ। ਭਰਪਾਈ ਨਹੀਂ ਹੋ ਰਹੀ? ਤੁਹਾਨੂੰ ਯਾਦ ਆ ਤੁਸੀਂ ਮੈਨੂੰ ਕੀ ਕਿਹਾ ਸੀ, ਕੁਛ ਵੀ ਹੋ ਜਾਵੇ ਤਾਂ ਮੇਰੇ ਤੋਂ ਕਦੇ ਕੋਈ ਗੱਲ ਨਹੀਂ ਲੁਕਾਉਣੀ, ਤਾਂ ਇਹ ਗੱਲ ਤਾਂ ਤੁਹਾਡੇ 'ਤੇ ਵੀ ਲਾਗੂ ਹੁੰਦੀ ਹੈ ਜੀ, ਤੁਸੀਂ ਵੀ ਮੇਰੇ ਤੋਂ ਕੁਛ ਨਾ ਲੁਕੋਵੋ। ਦੱਸੋ ਮੈਨੂੰ ਕੀ ਪਰੇਸ਼ਾਨੀ ਆ? ਦੇਖ ਮੈਨੂੰ, ਮੈਂ ਵੈਸੇ ਤਾਂ ਵਾਅਦਾ ਕੀਤਾ ਵੀ ਮੈਂ ਇਹ ਗੱਲ ਕਿਸੇ ਨੂੰ ਦੱਸਣੀ ਨਹੀਂ, ਪਰ ਤੂੰ ਜੀਵਨ ਸਾਥੀ ਹੈ ਮੇਰੀ, ਤੈਨੂੰ ਮੇਰੀ ਇਕੱਲੀ ਇਕੱਲੀ ਗੱਲ ਦਾ ਪਤਾ ਹੋਣਾ ਚਾਹੀਦਾ। ਅਸਲ 'ਚ ਗੱਲ ਕੀ ਹੈ ਕਿ ਜਿਹੜਾ ਪਾਰਟੀ ਨੇ ਕੇਸ ਕੀਤਾ ਸੀ ਉਹਦਾ ਭੁਗਤਾਨ ਤਾਂ ਮੈਂ ਆਪਣੀਆਂ ਐਫਡੀਆਂ ਤੜਾ ਕੇ ਕਰਤਾ, ਪਰ ਫੈਕਟਰੀ ਦੇ ਵਿੱਚ ਕੁਛ ਇਹੋ ਜਿਹਾ ਹੋਇਆ ਜਿਹੜਾ ਤੈਨੂੰ ਪਤਾ ਨਹੀਂ। ਵੀਰੇ ਨੇ ਅਤੇ ਮੈਂ, ਅਸੀਂ ਦੋਵਾਂ ਨੇ ਕੰਮ ਅੱਡ ਕਰ ਲਿਆ। ਹਾਂ ਮਿੰਦੋ, ਤੈਨੂੰ ਪਤਾ ਨਾ ਆਪਣੀ ਫੈਕਟਰੀ ਦੇ ਵਿੱਚ ਦੋ ਪ੍ਰੋਡਕਟ ਬਣਦੇ ਨੇ, ਇੱਕ ਸੈਂਟਰਲੈਸ ਗਰੈਂਡਰ ਅਤੇ ਇੱਕ ਸਿਲੈਂਡਰੀਕਲ ਗਰੈਂਡਰ। ਵੀਰੇ ਨੇ ਪਹਿਲਾਂ ਪ੍ਰੋਡਕਟ ਅੱਡ ਕੀਤੇ, ਉਹਦੇ ਤੋਂ ਬਾਅਦ ਵੀਰੇ ਨੇ ਫਰਮਾਂ ਅੱਡ ਕਰ ਲਈਆਂ, ਇੱਕ ਫਰਮ ਮੈਨੂੰ ਦੇਤੀ, ਇੱਕ ਫਰਮ ਵੀਰੇ ਦੇ ਕੋਲ ਆਪਦੇ ਕੋਲ। ਪਰ ਚੱਕਰ ਕੀ ਹੈ, ਜਿਹੜਾ ਪ੍ਰੋਡਕਟ ਮੈਨੂੰ ਦਿੱਤਾ ਉਹਦੇ ਬਿੱਲ ਕੱਟਣ ਵਾਸਤੇ ਜਿਹੜੀ ਫਰਮ ਮੈਨੂੰ ਦਿੱਤੀ ਆ ਉਸ ਫਰਮ ਦੇ ਉੱਤੇ ਲੋਨ ਹੈ, ਅਤੇ ਜਿਹੜੀ ਫਰਮ ਵੀਰੇ ਕੋਲ ਆ ਉਸਦੇ 'ਤੇ ਕੋਈ ਲੋਨ ਨਹੀਂ ਗਾ, ਅਤੇ ਉਹ ਲੋਨ ਦਾ ਭਾਰ ਸਾਰਾ ਦਾ ਸਾਰਾ ਮੇਰੇ 'ਤੇ ਪੈ ਗਿਆ। ਪਹਿਲਾਂ ਤਾਂ ਜੀ ਤੁਹਾਨੂੰ ਕੰਮ ਅੱਡ ਕਰਨਾ ਹੀ ਨਹੀਂ ਸੀ ਚਾਹੀਦਾ, ਘਰ ਦੇ ਵਿੱਚ ਕਿਸੇ ਨੂੰ ਵੀ ਕੁਛ ਨਹੀਂ ਪਤਾ, ਤੁਸੀਂ ਦੋਨਾਂ ਭਰਾਵਾਂ ਨੇ ਆਪਸ ਦੇ ਵਿੱਚ ਫੈਸਲਾ ਲੈ ਲਿਆ। ਚਲੋ ਫੈਸਲਾ ਲਿਆ ਤਾਂ ਲਿਆ,
ਫਿਰ ਵੀਰ ਜੀ ਨੂੰ ਕਾਣੀ ਵੰਡ ਨਹੀਂ ਸੀ ਕਰਨੀ ਚਾਹੀਦੀ। ਹੁਣ ਤੁਹਾਨੂੰ ਜਦ ਪਤਾ ਲੱਗ ਹੀ ਗਿਆ ਕਿ ਜਿਹੜੀ ਫਰਮ ਤੁਹਾਡੇ ਕੋਲ ਆਈ ਆ ਉਹਦੇ ਉੱਤੇ ਲੋਨ ਆ, ਤਾਂ ਤੁਸੀਂ ਵੀਰ ਜੀ ਨਾਲ ਸਿੱਧੀ ਗੱਲ ਕਰੋ। ਤੈਨੂੰ ਕੀ ਲੱਗਦਾ ਮੈਂ ਵੀਰੇ ਨਾਲ ਗੱਲ ਕੀਤੀ ਨਹੀਂ ਹੋਣੀ? ਮੈਂ ਕੀਤੀ ਆ ਗੱਲ। ਚੱਕਰ ਇਹ ਆ ਕਿ ਵੀਰਾ ਮੰਨਣ ਨੂੰ ਤਿਆਰ ਹੀ ਨਹੀਂ। ਜਿਹੜਾ ਭਾਰ ਹੁਣ ਮੇਰੇ 'ਤੇ ਆ ਉਹ ਇਸ ਚੀਜ਼ ਦਾ ਕਿ ਮੈਂ ਮਾਲ ਤਿਆਰ ਕੀਤਾ, ਮੈਂ ਵੇਚਿਆ, ਉਹਦੀ ਪੇਮੈਂਟ ਆਈ, ਪਰ ਬੈਂਕ ਨੇ ਆਟੋਮੈਟਿਕਲੀ ਉਹਦੀ ਸਾਰੀ ਪੇਮੈਂਟ ਕੱਟ ਲਈ। ਕਹਿੰਦੇ ਲੋਨ ਦੀ ਕਿਸ਼ਤ ਖੜੀ ਸੀ, ਆਟੋਮੈਟਿਕਲੀ ਕੱਟੀ ਗਈ। ਅੱਗੇ ਮਾਲ ਪਾਉਣ ਵਾਸਤੇ ਮੇਰੇ ਕੋਲ ਕੁਛ ਹੈ ਹੀ ਨਹੀਂਗਾ। ਇਹ ਗੱਲ ਵੀਰੇ ਨੂੰ ਸਮਝ ਹੀ ਨਹੀਂ ਆ ਰਹੀ। ਲੋਨ ਹੈ ਕਿੰਨੇ ਕੁ ਦਾ? 7 ਲੱਖ ਰੁਪਈਏ ਦਾ ਲੋਨ ਆ। ਇੱਕ ਮਿੰਟ ਰੁਕੋ। ਆਲੂ ਆਹ ਕੀ ਮਿੰਦੋ? ਇਹ ਤੇਰਾ ਸੋਨੇ ਦਾ ਸੈੱਟ ਆ, ਇਹ ਕਹਿ ਤਾਂ ਦਿੰਦੀ ਪਈ ਆ ਮੈਨੂੰ। ਇਹ ਤੁਹਾਨੂੰ ਮੈਂ ਤਾਂ ਦੇ ਰਹੀ ਹਾਂ ਤਾਂ ਕਿ ਜਿਹੜਾ ਤੁਹਾਡਾ ਫਰਮ ਦੇ ਉੱਤੇ ਲੋਨ ਆ ਨਾ, ਤੁਸੀਂ ਉਹਨੂੰ ਕਲੀਅਰ ਕਰ ਸਕੋ। ਇਹਦੇ ਵਿੱਚ ਮੇਰਾ ਇੱਧਰਲਾ ਸੈੱਟ ਅਤੇ ਉੱਧਰਲਾ ਜਿਹੜਾ ਮੇਰੇ ਪੇਕਿਆਂ ਨੇ ਪਾਇਆ, ਦੋਵੇਂ ਸੈੱਟ ਪਏ ਆ, ਅਤੇ ਦੋਨੇ ਮਿਲਾ ਕੇ ਘੱਟੋ ਘੱਟ 5 ਕੁ ਲੱਖ ਦੇ ਤਾਂ ਹੋਣਗੇ ਹੀ ਹੋਣਗੇ। ਸੋਨੇ ਦਾ ਰੇਟ ਵੀ ਵਧਿਆ ਹੋਇਆ, ਤੁਸੀਂ ਇਹਨੂੰ ਵੇਚ ਦਿਓ ਅਤੇ ਟੈਨਸ਼ਨ ਫਰੀ ਹੋ ਜਾਓ। ਕੀ ਗੱਲਾਂ ਕਰੀ ਜਾਂਦੀਆਂ ਮਿੰਦੋ, ਇੱਦਾਂ ਨਹੀਂ ਹੋਣਾ। ਆਪਣਾ ਸੈੱਟ ਤੂੰ ਆਪਣੇ ਕੋਲ ਹੀ ਰੱਖ। ਨਹੀਂ, ਉਹ ਜ਼ਿੰਦਗੀ ਭਰ ਦੀ ਪੂੰਜੀ ਲੱਗੀ ਹੋਈ ਆ ਤੇਰੇ ਮਾਂ ਪਿਓ ਦੀ, ਇੰਨੇ ਪਿਆਰ ਦੇ ਨਾਲ ਉਹਨਾਂ ਨੇ ਤੈਨੂੰ ਚੀਜ਼ ਦਿੱਤੀ ਆ, ਅਤੇ ਮੈਂ ਵੇਚ ਦੇਵਾਂ? ਕੋਈ ਨਾ, ਹੌਲੀ ਹੌਲੀ ਮੈਂ ਠੀਕ ਕਰ ਲੂੰਗਾ ਸਾਰਾ ਕੁਛ। ਤੁਸੀਂ ਸਾਰਾ ਕੁਛ ਠੀਕ ਤਾਂ ਕਰੋਗੇ ਨਾ ਜੇ ਤੁਹਾਡੇ ਕੋਲ ਕੁਛ ਹੋਊਗਾ। ਉਹ ਇਹ ਚੀਜ਼ਾਂ ਦਿੱਤੀਆਂ ਹੀ ਤਾਂ ਜਾਂਦੀਆਂ ਹੁੰਦੀਆਂ ਨੇ ਤਾਂ ਕਿ ਔਖੇ ਟਾਈਮ ਦੇ ਵਿੱਚ ਕੰਮ ਆ ਸਕਣ। ਅਤੇ ਇੱਕ ਗੱਲ ਯਾਦ ਰੱਖੋ, ਤੁਹਾਡਾ ਔਖਾ ਟਾਈਮ ਮੇਰਾ ਔਖਾ ਟਾਈਮ ਆ। ਆਹ ਬਣੀ ਨਾ ਗੱਲ, ਮੈਂ ਤੁਹਾਡੀ ਲਾਈਫ ਪਾਰਟਨਰ ਵੀ ਹਾਂ ਅਤੇ ਬਿਜ਼ਨਸ ਪਾਰਟਨਰ ਵੀ ਹਾਂ। ਤੁਸੀਂ ਇਹ ਸਮਝ ਲਓ ਵੀ ਇਹ ਮੈਂ ਤੁਹਾਡੇ ਕੋਲ ਇਨਵੈਸਟਮੈਂਟ ਕੀਤੀ ਆ, ਅਤੇ ਤੁਸੀਂ 2 ਸਾਲਾਂ ਬਾਅਦ ਸੇਮ ਇਹਦੇ ਨਾਂ ਦਾ ਸੈੱਟ ਬਣਾ ਕੇ ਦੇਣਾ। ਬੋਲੋ, ਮਨਜ਼ੂਰ ਆ? ਮੈਂ ਕੀ ਕਹਾਂ, ਬੈਂਕ ਦੇ ਕਰਜ਼ੇ ਤੋਂ ਤਾਂ ਮੈਂ ਖਤਮ ਹੋ ਜਾਊਂਗਾ, ਪਰ ਤੇਰੇ ਕਰਜ਼ੇ ਥੱਲੇ ਆ ਜਾਊਂਗਾ। ਹਾਂ, ਮੇਰੇ ਕਰਜ਼ੇ ਥੱਲੇ ਤਾਂ ਆ ਜਾਓਗੇ, ਪਰ ਇੱਕ ਗੱਲ ਦੱਸਾਂ, ਉਹ ਮੈਂ ਵਿਆਜ ਨਹੀਂ ਲੈਣਾ, ਬੈਂਕ ਵਿਆਜ ਲੈਂਦੀ ਆ। ਉਹ ਹੁਣ ਬਾਰਾ ਸੋਚੋ ਨਾ, ਇਹਨੂੰ ਫੜੋ ਅਤੇ ਆਪਣਾ ਲੋਨ ਵਾਲਾ ਕੰਮ ਪਹਿਲਾਂ ਕਲੀਅਰ ਕਰੋ। ਅਤੇ ਇੱਕ ਗੱਲ ਹੋਰ, ਤੁਸੀਂ ਫੈਕਟਰੀ ਦੇ ਵਿੱਚ ਪੂਰੀ ਮਿਹਨਤ ਨਾਲ ਕੰਮ ਕਰੋ, ਅਤੇ ਮੈਂ ਘਰ ਬੈਠ ਕੇ ਕੋਈ ਕੰਮ ਕਰਨਾ ਚਾਹੁੰਦੀ ਹਾਂ। ਮੈਨੂੰ ਸਿਲਾਈ ਦਾ ਕੰਮ ਬਹੁਤ ਆਉਂਦਾ, ਜੇ ਤੁਸੀਂ ਕਹੋ ਮੈਂ ਸਿਲਾਈ ਦਾ ਕੰਮ ਸ਼ੁਰੂ ਕਰ ਲਾਂ। ਨਹੀਂ ਮਿੰਦੋ, ਮੈਨੂੰ ਬਹੁਤ ਅਜੀਬ ਜਿਹਾ ਲੱਗੇਗਾ ਜੇ ਤੂੰ ਘਰੇ ਕੰਮ ਕਰੇਂਗੀ, ਉਹ ਐ ਚੰਗਾ ਥੋੜ੍ਹੀ ਲੱਗੇਗਾ ਯਾਰ। ਲੋਕ ਕਹਿਣਗੇ ਘਰ ਵਾਲੀ ਦੀ ਕਮਾਈ ਖਾਂਦਾ। ਲੋਕਾਂ ਦਾ ਤਾਂ ਕੰਮ ਹੀ ਹੁੰਦਾ ਬੋਲਣਾ, ਬੋਲੀ ਜਾਣ ਦਾ ਉਹਨਾਂ ਨੂੰ, ਆਪਾਂ ਆਪਣਾ ਲੋਟ ਦੇਖਣਾ। ਉਹ ਤੁਸੀਂ ਘਰ ਦੀ ਟੈਨਸ਼ਨ ਨਾ ਲਓ, ਘਰ ਦਾ ਸਾਰਾ ਖਰਚਾ ਮੈਂ ਸਾਂਭਲੂੰਗੀ। ਪਰ ਮਿੰਦੋ ਥੋੜ੍ਹਾ ਜਿਹਾ ਸਮਝ ਯਾਰ। ਮੈਂ ਕੁਛ ਨਹੀਂ ਸਮਝਣਾ, ਤੁਸੀਂ ਸਮਝੋ, ਤੁਸੀਂ ਬਸ ਮੈਨੂੰ ਸਪੋਰਟ ਕਰਨੀ ਆ। ਓਕੇ ਪਾਰਟਨਰ? ਓਕੇ ਪਾਰਟਨਰ।
ਆ ਲੈ ਮਨਪ੍ਰੀਤ, ਅਲਮਾਰੀ 'ਚ ਰੱਖ ਦੇ, ਲਾ ਵੀ ਰੱਖ ਦੇ, ਆ ਲੈ ਮਨਪ੍ਰੀਤ ਆ ਵੀ ਰੱਖ ਦੇ ਦੋਨੇ ਲਿਫਾਫੇ। ਮੰਮੀ ਇਹ ਤਾਂ ਉਹ ਸੂਟ ਨੇ ਜਿਹੜੇ ਭਾਬੀ ਦੇ ਪੇਕਿਆਂ ਤੋਂ ਆਏ ਨੇ, ਇਹ ਕਾਹਦੇ ਅੰਦਰ ਰੱਖਣੇ ਨੇ? ਹੈ, ਇਹ ਕੱਲ੍ਹ ਦੇ ਲਿਫਾਫੇ ਇੱਥੇ ਹੀ ਪਏ ਨੇ, ਮੈਂ ਤਾਂ ਖੋਲ੍ਹ ਕੇ ਵੀ ਨਹੀਂ ਦੇਖੇ, ਉਹ ਆਪਣੇ ਆਪਣੇ ਕਮਰੇ 'ਚ ਲੈ ਕੇ ਨਹੀਂ ਗਈਆਂ? ਉਹ ਮੰਮੀ ਜੀ ਨਹੀਂ ਲੈ ਕੇ ਗਈਆਂ ਤਾਂ ਹੀ ਇੱਥੇ ਪਏ ਨੇ, ਹੁਣ ਦੱਸੋ ਇਹਨਾਂ ਦਾ ਕੀ ਕਰਾਂ, ਜਾ ਕੇ ਫੜਾਇਆ ਵਾਂ ਭਾਬੀਆਂ ਨੂੰ? ਤੂੰ ਦੋਨਾਂ ਕੋਲ ਜਾਣ ਨੂੰ ਰਹਿਣ ਦੇ, ਤੂੰ ਕੱਲੀ ਮਹਿੰਦੋ ਨੂੰ ਬੁਲਾ ਲੈ, ਉਹਨੂੰ ਪਤਾ ਹੋਊਗਾ ਵੀ ਕਿਹੜਾ ਲਿਫਾਫਾ ਕਿਹਦਾ ਅਤੇ ਕਿਹੜਾ ਕਿਹਦਾ। ਉਹ ਤੁਸੀਂ ਭਾਬੀ ਕੋਲ ਜਾਣ ਨੂੰ ਕਹਿੰਦੇ ਹੋ, ਭਾਬੀ ਤਾਂ ਆਪ ਹੀ ਆ ਗਏ। ਆਪ ਹੀ ਆ ਗਏ, ਕੀ ਗੱਲ ਹੋ ਗਈ, ਲੱਗਦਾ ਰੋਟੀ ਨੂੰ ਲੇਟ ਹੋ ਗਈ ਮੈਂ। ਆ ਲਓ ਮੰਮੀ ਜੀ ਰੋਟੀ ਖਾ ਲਓ। ਨਾ ਨਾ ਪੁੱਤ, ਰੋਟੀ ਦੀ ਨਹੀਂ ਗੱਲ ਕਰਨੀ ਸੀ, ਆ ਜਿਹੜੇ ਤੇਰੇ ਪੇਕਿਆਂ ਤੋਂ ਕੱਪੜੇ ਆਏ ਨੇ ਨਾ, ਉਹਦੇ ਬਾਰੇ ਗੱਲ ਕਰਨੀ ਸੀ ਮੈਂ ਤਾਂ। ਕੱਪੜਿਆਂ ਬਾਰੇ ਕੀ ਗੱਲ ਮੰਮੀ ਜੀ, ਕੱਪੜੇ ਪਸੰਦ ਨਹੀਂ ਆਏ ਤੁਹਾਨੂੰ? ਪੁੱਤ ਪਸੰਦ ਦੀ ਗੱਲ ਨਹੀਂ ਹੈਗੀ, ਐਂ ਨਹੀਂ ਪਤਾ ਲੱਗਦਾ ਵੀ ਕਿਹੜਾ ਕਿਹਦਾ ਸੂਟ ਆ ਅਤੇ ਕਿਹੜਾ ਕਿਹਦਾ ਸੂਟ ਆ। ਬਸ ਇੰਨੀ ਕੀ ਗੱਲ ਆ ਮੰਮੀ ਜੀ, ਮੈਂ ਤੁਹਾਨੂੰ ਹੁਣੀ ਦੱਸ ਦਿੰਦੀ ਹਾਂ। ਆ ਸੂਟ ਤਾਂ ਮੰਮੀ ਜੀ ਤੁਹਾਡਾ, ਅਤੇ ਆਹ ਮਾਸੀ ਜੀ ਦਾ ਸੂਟ ਆ, ਆਹ ਸੂਟ ਹੈਗਾ ਮਨਪ੍ਰੀਤ ਦਾ, ਅਤੇ ਆਹ ਸੂਟ ਸ਼ਾਇਦ ਮੇਰਾ ਅਤੇ ਦੀਦੀ ਦਾ। ਭਾਬੀ ਮਾਸੀ ਮਾਸੜੀ ਦੀ ਚੋਇਸ ਬਹੁਤ ਵਧੀਆ, ਜਿਹੜਾ ਉਹਨਾਂ ਨੇ ਮੈਨੂੰ ਸੂਟ ਲਾਇਆ ਨਾ, ਮੈਨੂੰ ਬਹੁਤ ਪਸੰਦ ਆ। ਮੈਂ ਤਾਂ ਕਹਿੰਦੀ ਹਾਂ ਮੈਂ ਉਹਨਾਂ ਨੂੰ ਕਹਿ ਕੇ ਇੱਕ ਦੋ ਸੂਟ ਹੋਰ ਮੰਗਵਾ ਲੈਂਦੀ ਹਾਂ। ਮਨਪ੍ਰੀਤ ਕਿਉਂ ਬੋਲੀ ਜਾਂਦੀ ਆ, ਉਹ ਤਾਂ ਪਹਿਲਾਂ ਹੀ ਇੰਨੀ ਖੇਚਲ ਕਰਕੇ ਲੈ ਕੇ ਆਏ ਨੇ, ਆਪਣੀਆਂ ਧੀਆਂ ਦੇ ਘਰ ਆਉਣਾ ਸੀ, ਐਵੇਂ ਬਾਹਲਾ ਕਰ ਲਿਆ। ਮੰਮੀ ਜੀ ਫੋਰਮੈਲਿਟੀ ਵਾਲੀ ਤਾਂ ਗੱਲ ਹੀ ਨਹੀਂ ਕੋਈ, ਮੈਂ ਵੀ ਮੰਮੀ ਜੀ ਨੂੰ ਕਿਹਾ ਸੀ ਵੀ ਇੰਨਾ ਕੁਛ ਕਰਨ ਦੀ ਲੋੜ ਨਹੀਂ, ਉਹ ਕਹਿੰਦੇ ਧੀਆਂ ਦੇ ਘਰ ਪਹਿਲੀ ਵਾਰੀ ਆਉਣਾ ਅਤੇ ਖਾਲੀ ਹੱਥ ਆਉਂਦੇ ਚੰਗੇ ਥੋੜ੍ਹੀ ਲੱਗਦੇ ਆ। ਮੰਮੀ ਡੈਡੀ ਕਹਿੰਦੇ ਧੀ ਨੂੰ ਦਿੱਤਾ ਹੋਇਆ ਤਾਂ ਚੋਗਣਾ ਹੋ ਕੇ ਮੁੜਦਾ, ਇਹ ਤਾਂ ਸਾਰਾ ਕੁਛ ਇੱਕ ਬਸ ਮਾਣ ਤਾਣ ਹੁੰਦਾ ਜਿਹੜਾ ਕਿ ਹਰ ਮਾਂ ਪਿਓ ਆਪਣੀ ਧੀ ਲਈ ਕਰਦਾ। ਇਹ ਤਾਂ ਪੁੱਤ ਤੂੰ ਸਹੀ ਕਿਹਾ, ਇਹ ਅੱਜ ਦੇ ਰਿਵਾਜ਼ ਥੋੜ੍ਹਾ ਨੇ, ਇਹ ਤਾਂ ਸਦੀਆਂ ਤੋਂ ਚੱਲਦੇ ਆਉਂਦੇ ਨੇ। ਮੇਰੀ ਸੋਚ ਇਹ ਆ, ਜਿਹਨੇ ਪੁੱਤ ਧੀ ਦੇ ਤੀ ਉਹਨੇ ਰੱਖਿਆ ਕੀ ਹੈ ਪੱਲੇ? ਤੂੰ ਐਂ ਕਰ, ਕਿਰਨ ਨੂੰ ਬੁਲਾ ਲਿਆ, ਉਹ ਸੂਟ ਪਸੰਦ ਕਰ ਲਵੇ, ਜਿਹੜਾ ਉਹਨੇ ਲੈਣਾ ਉਹ ਲੈ ਲੂਗੀ, ਜਿਹੜਾ ਤੈਂ ਲੈਣਾ ਤੂੰ ਲੈ ਲਈ। ਪੁੱਤ ਮੈਂ ਕਿਰਨ ਭੈਣ ਨੂੰ ਤਾਂ ਬੁਲਾ ਲਿਆਉਂਦੀ, ਪਰ ਤੁਹਾਨੂੰ ਪਤਾ ਵਿਆਹ ਵਾਲੇ ਸੂਟ ਹੀ ਮੇਰੇ ਕੋਲ ਬਹੁਤ ਜ਼ਿਆਦਾ ਪਏ ਨੇ, ਕਿਰਨ ਭੈਣ ਕੋਲ ਵੀ ਪਏ ਨੇ ਜਿਹੜੇ ਹਜੇ ਸਮਾਈ ਨਹੀਂ ਹੈਗੇ। ਤੁਸੀਂ ਐਂ ਕਰੋ, ਇਹ ਸੂਟ ਨਾ ਆਪਣੇ ਕੋਲ ਰੱਖ ਲਓ, ਜਦੋਂ ਸਾਨੂੰ ਲੋੜ ਹੋਊਗੀ ਅਸੀਂ ਤੁਹਾਡੇ ਤੋਂ ਲੈ ਲਾਂਗੇ। ਭਾਬੀ ਇਹ ਗੱਲ ਤੁਸੀਂ ਕਹਿੰਦੇ ਪਿਓ, ਇੱਕ ਵਾਰੀ ਕਿਰਨ ਭਾਬੀ ਨੂੰ ਵੀ ਪੁੱਛ ਲਓ, ਹੋਰ ਕਿਤੇ ਬਾਅਦ ਵਿੱਚ ਬਿਨਾਂ ਗੱਲ ਦੀ ਬਤੰਗੜ ਨਾ ਬਣਾ ਲੈਣ। ਉਹ ਤੇਰਾ ਦਿਮਾਗ ਖਰਾਬ ਆ, ਉਹੀ ਬਿਨਾਂ ਮਤਲਬ ਤੋਂ ਬੋਲੀ ਜਾਂਦੀ ਹੈ। ਪੁੱਤ ਤੁਹਾਡੇ ਮਾਂ ਪਿਓ ਦੀ ਦਿੱਤੀ ਹੋਈ ਚੀਜ਼ ਮੈਂ ਨਹੀਂ ਸੰਭਾਲ ਸਕਦੀ, ਤੂੰ ਕਿਰਨ ਨੂੰ ਬੁਲਾ ਲਿਆ, ਜਿਹੜਾ ਸੂਟ ਉਹਨੇ ਰੱਖਣਾ ਉਹ ਰੱਖ ਲਵੇ, ਜਿਹੜਾ ਤੈਂ ਰੱਖਣਾ ਤੂੰ ਰੱਖ। ਜਿਵੇਂ ਤੁਹਾਨੂੰ ਠੀਕ ਲੱਗੇ ਮੰਮੀ ਜੀ, ਮੈਂ ਹੁਣੇ ਬੁਲਾ ਕੇ ਲਿਆਏ। ਮੰਮੀ ਮੇਰੇ ਵਾਲਾ ਸੂਟ ਫੜਾਇਓ, ਸੋਹਣਾ ਨਾ। ਦੇਖ ਕਿਰਨ, ਤੈਨੂੰ ਸਮਝਾਉਣਾ ਨਾ ਮੇਰਾ ਫਰਜ਼ ਸੀ, ਬਾਕੀ ਅੱਗੇ ਤੇਰੀ ਮਰਜ਼ੀ ਆ। ਆ ਜਿਹੜੀ ਮਿੰਦੋ ਆ ਨਾ, ਹੌਲੀ ਹੌਲੀ ਆਪਣੇ ਘਰ ਵਿੱਚ ਹੱਥ ਪੈਰ ਪਸਾਰਦੀ ਜਾਂਦੀ ਆ, ਅਤੇ ਇਹਨੇ ਹੱਥ ਪੈਰ ਪਸਾਰਦੀ ਪਸਾਰਦੀ ਨੇ ਐਂ ਜੱਫਾ ਪਾ ਲੈਣਾ। ਉਹਨੇ ਮਨਪ੍ਰੀਤ ਅਤੇ ਦੇਵ ਨੂੰ ਤਾਂ ਮਗਰ ਲਾਇਆ ਹੀ ਹੋਇਆ, ਅਤੇ ਹੌਲੀ ਹੌਲੀ ਤੇਰੀ ਸੱਸ ਨੂੰ ਅਤੇ ਤੇਰੇ ਘਰ ਵਾਲੇ ਨੂੰ, ਉਹਨਾਂ ਨੂੰ ਵੀ ਮਗਰ ਲਾ ਲੈਣਾ। ਲੈ ਮਾਸੀ ਜੀ, ਐਂ ਕਿਵੇਂ ਮਗਰ ਲਾ ਲੂੰ, ਉਹ ਪੇਕੇ ਘਰ ਹੀ ਮੈਂ ਮਜਬੂਰ ਸੀ,
ਕਿਉਂਕਿ ਉੱਥੇ ਮੇਰਾ ਕੋਈ ਸਾਥ ਨਹੀਂ ਸੀ ਦਿੰਦਾ, ਪਰ ਇੱਥੇ ਤਾਂ ਤੁਸੀਂ ਹੈਗੇ ਹੋ ਨਾ ਮੇਰਾ ਸਾਥ ਦੇਣ ਲਈ। ਹਾਂ ਹਾਂ ਪੁੱਤ, ਮੈਂ ਤਾਂ ਹਮੇਸ਼ਾ ਹੀ ਤੇਰੇ ਨਾਲ ਆ। ਤੈਨੂੰ ਤਾਂ ਪਤਾ ਹੀ ਹੈ ਕਿ ਗੁਰੀ ਮੇਰੀ ਇਕਲੌਤੀ ਔਲਾਦ ਆ, ਰੱਬ ਨੇ ਮੈਨੂੰ ਧੀ ਨਹੀਂ ਦਿੱਤੀ, ਪਰ ਤੇਰੇ 'ਚ ਮੈਂ ਆਪਣੀ ਧੀ ਦੇਖਦੀ ਹਾਂ। ਅਤੇ ਮੈਂ ਨਹੀਂ ਚਾਹੁੰਦੀ ਮੇਰੀ ਧੀ ਰੁਲੇ, ਤੂੰ ਬਸ ਮਨਪ੍ਰੀਤ ਅਤੇ ਮਿੰਦੋ ਦੀ ਬਦਰੀ ਬਣਾ ਕੇ ਰੱਖ, ਤਰੀਕੇ ਤੈਨੂੰ ਮੈਂ ਆਪੀ ਦੱਸੀ ਜਾਊਂ। ਉਹ ਤਾਂ ਠੀਕ ਆ ਮਾਸੀ ਜੀ, ਪਰ ਗਗਨ ਤੁਸੀਂ ਦੇਖਿਆ ਹੀ ਹੈ ਉਸ ਦਿਨ ਮਨਪ੍ਰੀਤ ਦੇ ਮੂਹਰੇ ਸਾਰਿਆਂ ਸਾਹਮਣੇ ਕਿਵੇਂ ਹੱਥ ਜੋੜ ਕੇ ਮੈਥੋਂ ਮਾਫ਼ੀ ਮੰਗਵਾਈ ਆ। ਗਗਨ ਤਾਂ ਕੰਨਾਂ ਦਾ ਕੱਚਾ ਏ, ਤਾਂ ਹੀ ਤਾਂ ਮਗਰ ਲੱਗ ਜਾਂਦਾ। ਜਿਹੜਾ ਦੇਵ ਆ ਬਹੁਤ ਤੇਜ਼ ਆ, ਛੋਟਾ ਹੁੰਦਾ ਵੀ ਮਿੱਠਾ ਬਣ ਕੇ ਗਗਨ ਤੋਂ ਚੀਜ਼ ਲੈ ਜਾਂਦਾ ਸੀ, ਅਤੇ ਹੁਣ ਵੀ ਉਹਦਾ ਇਹੀ ਹਾਲ ਆ। ਆ ਗਗਨ ਨੂੰ ਨਾ ਦੁਬਾਰਾ ਥੋੜ੍ਹੀ ਜਿਹੀ ਚਾਬੀ ਦੇ, ਉਹਦੇ ਖਾਨੇ 'ਚ ਗੱਲ ਪਾ ਅੱਡ ਹੋਣ ਵਾਲੀ। ਇਹ ਤਾਂ ਲੋਕਾਂ ਦਾ ਵਹਿਮ ਆ ਕਿ ਇਕੱਠ 'ਚ ਸਮਾਨ ਬਣ ਜਾਂਦਾ। ਮੈਂ ਇਕੱਠ ਵਾਲੇ ਨਾ ਬਹੁਤ ਰੁਲਦੇ ਵੇਖੇ ਆ, ਤੇਰਾ ਵੀ ਤਾਂ ਪਰਿਵਾਰ ਵਧਣਾ, ਉਹਦੇ ਬਾਰੇ ਵੀ ਤਾਂ ਸੋਚ। ਤੁਸੀਂ ਨਾ ਠੀਕ ਕਹਿੰਦੇ ਹੋ ਮਾਸੀ ਜੀ, ਸਾਰਾ ਕੁਛ ਨਾ ਮੈਨੂੰ ਹੁਣੇ ਸੋਚਣਾ ਪੈਣਾ। ਉਹ ਮੈਂ ਤਾਂ ਕਹਿੰਦੀ ਹਾਂ ਜਿੱਦਾਂ ਹੀ ਗਗਨ ਆਉਂਦਾ ਨਾ ਉਹਦੇ ਕੰਨ 'ਚ ਫੂਕ ਮਾਰ ਦੇ ਕਿ ਅੱਡ ਹੋਣ 'ਚ ਹੀ ਫਾਇਦਾ। ਅਤੇ ਨਾਲੇ ਇਹ ਵੀ ਗੱਲ ਕਹਿ ਦੀ ਮਨਪ੍ਰੀਤ ਕੁਆਰੀ ਬੈਠੀ ਆ, ਕਿਤੇ ਉਹਦੇ ਵਿਆਹ ਦਾ ਖਰਚਾ ਗਗਨ ਦੇ ਸਿਰ ਨਾ ਪਾ ਦੇਵੇ। ਅਤੇ ਜਿਵੇਂ ਗਗਨ ਮੰਨਦਾ ਅੱਡ ਹੋਣ ਲਈ, ਨਾਲੇ ਉਹਨੂੰ ਇਹ ਕਹਿ ਦੀ ਕਿ ਮਨਪ੍ਰੀਤ 'ਤੇ ਤੇਰੀ ਸੱਸ ਦੀ ਜ਼ਿੰਮੇਵਾਰੀ ਚੱਕਣ ਦੀ ਲੋੜ ਨਹੀਂ, ਉਹ ਸਾਰੀ ਜ਼ਿੰਮੇਵਾਰੀ ਦੇਵ ਦੀ ਹੋਵੇ, ਹੋਰ ਨਾ ਕਿਤੇ ਗਗਨ ਆਪਣੇ ਨਾਲ ਰੱਖਣ ਦੀ ਹਾਮੀ ਭਰ ਦੇਵੇ, ਨਹੀਂ ਤਾਂ ਤੁਸੀਂ ਦੋਹੇ ਜੀ ਇਹਨਾਂ ਦਾ ਖਰਚਾ ਚੁੱਕਣ ਜੋਗੇ ਰਹਿ ਜਾਂਗੇ। ਜੇ ਜ਼ਿੰਦਗੀ ਖੁੱਲ੍ਹ ਕੇ ਜਿਉਣੀ ਆ ਨਾ ਤਾਂ ਆਹ ਸਾਰਾ ਕੁਛ ਕਰਨਾ ਹੀ ਪੈਣਾ। ਸਿੱਧ ਸ਼ਰਮ ਤਾਂ ਨਹੀਂ ਆਉਂਦੀ? ਉਹ ਮੇਰੇ ਘਰ ਦੇ ਵਿੱਚ ਰਹਿ ਕੇ ਮੇਰੇ ਪਰਿਵਾਰ ਬਾਰੇ ਮੇਰੀ ਨੌਂ ਨੂੰ ਭੜਕਾਈ ਜਾਂਦੀ ਆ। ਮੈਨੂੰ ਸਾਰੇ ਕਹਿੰਦੇ ਸੀ ਵੀ ਤੂੰ ਹਰ ਇੱਕ ਘਰ ਦੇ ਵਿੱਚ ਅੱਗ ਲਾਉਂਦੀ ਆ, ਮੈਨੂੰ ਰਿਸ਼ਤੇਦਾਰਾਂ ਨੇ ਕਿਹਾ, ਮੈਂ ਤਾਂ ਨਾ ਮੰਨੀ। ਮੈਨੂੰ ਤੇਰੀ ਨੌਂ ਆ ਕੇ ਕਹਿ ਕੇ ਗਈ, ਮੈਂ ਤਾਂ ਨਾ ਮੰਨੀ। ਮੈਂ ਆਪਣੇ ਕੰਨੀ ਸੁਣਿਆ, ਅੱਖੀ ਦੇਖਿਆ, ਹੁਣ ਦੱਸ ਕਿਵੇਂ ਨਕਾਰ ਦਵਾਂ। ਚੰਨੀ ਭੈਣ, ਤੈਨੂੰ ਨਾ ਕੋਈ ਗਲਤ ਫਹਿਮੀ ਹੋਈ ਆ, ਤੇਰੀ ਨੌਂ ਕੋਲ ਬੈਠੀ ਆ, ਪੁੱਛ ਲਾ ਭਾਵੇਂ। ਬਸ ਕਰ ਸੀਤੋ, ਮੈਂ ਬੋਲੀ ਨਹੀਂ ਹੈਗੀ, ਮੈਨੂੰ ਸਭ ਸੁਣਦਾ, ਉਹਨੂੰ ਕੀ ਪੁੱਛਣਾ। ਤੂੰ ਸਕੀ ਭੈਣ ਹੋ ਕੇ ਆਪਣੀ ਭੈਣ ਦਾ ਹੀ ਘਰ ਖਰਾਬ ਕਰਨ ਲੱਗੀ ਹੋਈ ਆ। ਤੂੰ ਆਪਣਾ ਛੱਡ, ਤੂੰ ਤਾਂ ਇਹਨਾਂ ਸਕੀਆਂ ਭੈਣਾਂ 'ਚ ਵੀ ਫਰਕ ਪਾਉਣ ਲੱਗੀ ਹੋਈ ਆ, ਕਿਉਂ ਮੇਰੇ ਹੱਸਦੇ ਵੱਸਦੇ ਘਰ ਨੂੰ ਖਰਾਬ ਕਰਨ ਲੱਗੀ ਹੋਈ ਆ। ਉਹ ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਆ, ਤੂੰ ਆਪਣੀ ਭੈਣ ਦਾ ਹੀ ਘਰ ਪੱਟੀ ਜਾਂਦੀ ਆ। ਤੂੰ ਇੱਕ ਭਾਬੀ ਨੂੰ ਨਣਦ ਲਈ ਭੜਕਾ ਰਹੀ ਆ। ਉਹ ਚੰਗਾ ਕੀਤਾ ਰੱਬ ਨੇ ਤੈਨੂੰ ਧੀ ਨਹੀਂ ਦਿੱਤੀ, ਉਹ ਪੁੱਤ ਦਾ ਤਾਂ ਘਰ ਪੱਟਿਆ ਹੀ ਪੱਟਿਆ, ਜੇ ਧੀ ਹੁੰਦੀ ਨਾ ਉਹਦਾ ਵੀ ਘਰ ਪੱਟ ਦਿੰਦੀ। ਚੰਨੀ ਜਵਾਨ ਸੰਭਾਲ ਕੇ ਗੱਲ ਕਰ, ਜ਼ਿਆਦਾ ਹੀ ਬੋਲਦੀ ਪਈ ਆ। ਤੂੰ ਮੇਰੇ ਘਰ ਦੇ ਵਿੱਚ ਰਹਿ ਕੇ ਤੂੰ ਮੈਨੂੰ ਉਂਗਲ ਕਰਕੇ ਬੋਲਦੀ ਆ? ਹਜੇ ਤੱਕ ਤਾਂ ਨਹੀਂ ਮੈਂ ਬੋਲੀ ਸੀ, ਹੁਣ ਬੋਲੂੰਗੀ, ਨਿਕਲ ਜਾ ਮੇਰੇ ਘਰ ਚੋਂ। ਕੀ ਗੱਲ ਸੁਣਿਆ ਨੀ? ਨਿਕਲ ਮੇਰੇ ਘਰ ਚੋਂ, ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ।